आनंद म्यूजिक पेश करते हैं। जिगरा बाजा वाले दा तन जिगरा कलगिया वाले दा जिगरा बाजा वाले दा तन जिगरा कलगिया वाले दा तन जिगरा बाजा वाले दा तन जिगरा कलगिया वाले दा जिगरा बाजा वाले दा तन जिगरा कलगिया वाले दा चार लाल धर्म तू वारे कलगिया वाले एक भी ना हंजू केरिया बुधवार के कलगिया वाले एक भी ना हंजू केरिया बुधवार के कलगिया वाले एक भी ना हंजू केरिया कलगी वालिया लिखा की सिफत तेरी कागज कलम तो तेरा आकार वड्डा तेरे चोज ते तेरी वड्याई वड्डी तेरे गुणा दा चोजी भंडार वड्डा तेरी धन कुर्बानी मेरे शहनशाह जी कीता सिरां दा तू वपार वड्डा जुगा जुगा ना लथना खालसे तो सिख कौम ते तेरा उदार वड्डा परम सत्कार योग सतगुरां दी साजी नवाजी गुरु प्यारी गुरु सवारी सतगुरां दा खास रूप गुरु खालसा साध संगत आओ सब तो पहला पटने दे माही नीले दे शाह सवार सतगुरु तेग बहादुर जी दे लखते जिगर माता गुजरी जी दे नूरे नजर बादशाह दरवेश पंथ दे बानी सरबंस दानी आजादी दे सच्चे सुचे आशिक साहिब सतगुरु धन गुरु गोबिंद सिंह जी दी बख्शिश दोहराओ संगत रूप हो के आसीस दियो के महान ज्ञान दे सागर सरपग गुरु एस अलपग नू भी एक किनका बख्शन जो सदा आप जी दी चरण धूड़ प्राप्त हुंदी रहे सो आओ गुरु प्यारियो शुरू करिए पुत्रां दे दानी साहिब श्री गुरु गोबिंद सिंह जी दे छोटे साहबजादे बाबा जोरावर सिंह जी अते बाबा फतेह सिंह जी दी सब तो छोटी उम्र विच शहादत गुरु प्यारियो ओ समा
ਜਦੋਂ ਸਰਸਾ ਨਦੀ ਤੋਂ ਧੰਨ ਗੁਰੂ ਗੋਬਿੰਦ ਸਿੰਘ ਨਾਲੋਂ ਪਰਿਵਾਰ ਨਾਲੋਂ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਵਿਛੋੜਾ ਪਿਆ ਤੇ ਗੁਰੂ ਪਿਆਰਿਓ ਸਾਹਿਬਜ਼ਾਦਿਆਂ ਦੇ ਜੋੜੇ ਵੀ ਪਾਣੀ ਵਿੱਚ ਰੁੜ ਗਏ, ਕੱਪੜੇ ਵੀ ਗਿੱਲੇ ਹੋ ਗਏ। ਉੱਤੋਂ ਪੋਹ ਦਾ ਮਹੀਨਾ ਤੇ ਠੰਡ ਵੀ ਦੋ ਉਮਰਾਂ ਵਿੱਚ ਹੀ ਜ਼ਿਆਦਾ ਲੱਗਦੀ ਹੈ ਨਾ, ਇੱਕ ਬਚਪਨ ਵਿੱਚ ਇੱਕ ਬੁਢੇਪੇ ਵਿੱਚ ਇੰਨੀ ਠੰਡ। ਤੇ ਗੁਰੂ ਪਿਆਰਿਓ ਉੱਧਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਭਾਈ ਦਇਆ ਸਿੰਘ ਨੂੰ ਆਖਿਆ ਕਿ ਦਇਆ ਸਿੰਘ ਆ ਜਾ ਵੇਖ ਕੇ ਆ ਮਾਤਾ ਜੀ ਅਤੇ ਛੋਟੇ ਲਾਲ ਕਿੱਥੇ ਨੇ। ਭਾਈ ਦਇਆ ਸਿੰਘ ਸਾਰੇ ਲੱਭ ਆਇਆ, ਨਹੀਂ ਲੱਭੇ ਤੇ ਅੰਤਰਯਾਮੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ, ਦਇਆ ਸਿੰਘ ਆ ਹੁਣ ਤੈਨੂੰ ਲਾਲ ਤੇ ਮਾਤਾ ਜੀ ਲੱਭਣੇ ਵੀ ਨਹੀਂ। ਤੇ ਗੁਰੂ ਪਿਆਰਿਓ ਸਤਿਗੁਰਾਂ ਨੂੰ ਪਤਾ ਸੀ ਐਸਾ ਵਿਛੋੜਾ ਪਿਆ, ਐਸੇ ਸਮੇਂ ਤੇ ਉੱਤੋਂ ਪੋਹ ਦਾ ਮਹੀਨਾ ਸਾਰਾ ਪਰਿਵਾਰ ਵਿਛੜ ਗਿਆ, ਐਸਾ ਵਿਛੋੜਾ ਪਿਆ। ਸਰਸਾ ਨਦੀ ਤੇ ਵਿਛੋੜਾ ਪੈ ਗਿਆ ਛੋਟੇ ਛੋਟੇ ਬੱਚਿਆਂ ਦਾ। ਸਰਸਾ ਨਦੀ ਤੇ ਵਿਛੋੜਾ ਪੈ ਗਿਆ ਛੋਟੇ ਛੋਟੇ ਬੱਚਿਆਂ ਦਾ। ਪਿਆਰਿਓ ਮਾਤਾ ਜੀ ਛੋਟੇ ਸਾਹਿਬਜ਼ਾਦੇ ਹਨੇਰੇ ਵਿੱਚ ਤੁਰੇ ਜਾ ਰਹੇ ਨੇ, ਉੱਤੋਂ ਕਾਲੀ ਬੋਲੀ ਰਾਤ, ਸਰਦੀ ਦਾ ਸਮਾਂ, ਤੁਰੇ ਜਾ ਰਹੇ ਨੇ। ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਮਾਤਾ ਜੀ ਨੂੰ ਪੁੱਛ ਰਹੇ ਨੇ ਵੀ ਮਾਤਾ ਜੀ ਆਪਾਂ ਤੁਰੇ ਹੀ ਜਾਣਾ, ਕਿੱਥੇ ਜਾਣਾ, ਆਪਾਂ ਕਿਹੜੀ ਜਗ੍ਹਾ ਜਾਣਾ। ਅਤੇ ਮਾਤਾ ਜੀ ਕਹਿੰਦੇ, ਬੱਚਿਓ ਜਿੱਥੇ ਉਹ ਕਰਤਾਰ ਲੈ ਜਾਏਗਾ ਨਾ ਉੱਥੇ ਜਾਵਾਂਗੇ। ਕਿੱਥੇ ਨੂੰ ਮਾਤਾ ਜਾਵਾਂਗੇ, ਕਿੱਥੇ ਨੂੰ ਅੰਮੀਏ ਜਾਵਾਂਗੇ, ਉੱਤੋਂ ਪੈ ਗਈ ਰਾਤ ਹਨੇਰੀ। ਉੱਤੋਂ ਪੈ ਗਈ ਰਾਤ ਹਨੇਰੀ, ਲੈ ਜੇ ਸਤਿਗੁਰ ਮੇਰਾ ਉੱਥੇ ਨੂੰ ਬੱਚਿਓ ਜਾਵਾਂਗੇ, ਉੱਥੇ ਨੂੰ ਬੱਚਿਓ ਜਾਵਾਂਗੇ। ਲੈ ਜੇ ਸਤਿਗੁਰ ਮੇਰਾ ਉੱਥੇ ਨੂੰ ਬੱਚਿਓ ਜਾਵਾਂਗੇ, ਉੱਥੇ ਨੂੰ ਬੱਚਿਓ ਜਾਵਾਂਗੇ। ਤੇ ਗੁਰੂ ਪਿਆਰਿਓ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਤੁਰੇ ਜਾ ਰਹੇ ਨੇ, ਸਾਹਿਬਜ਼ਾਦਿਆਂ ਦੇ ਚਰਨਾਂ ਵਿੱਚ ਕੰਢੇ ਵੱਜ ਵੱਜ ਕੇ, ਰੋੜ ਵੱਜ ਵੱਜ ਕੇ ਖੂਨ ਵਗ ਰਿਹਾ, ਪਰ ਗੁਰੂ ਕਲਗੀਧਰ ਦੇ ਲਾਡਲਿਆਂ ਨੇ ਮੂੰਹ ਚੋਂ ਇੱਕ ਵਾਰ ਵੀ ਸੀ ਨਾ ਕੱਢੀ। ਸੀ ਕਿਵੇਂ ਨਿਕਲਦੀ, ਖੂਨ ਕਿਸ ਦਾ ਸੀ। ਤੁਰੇ ਜਾ ਰਹੇ ਨੇ ਤੇ ਰਸਤੇ ਵਿੱਚ ਗੰਗੂ ਮਿਲ ਪਏ ਹੈ, ਉਹ ਗੰਗੂ ਜਿਸਨੇ ਗੁਰੂ ਘਰ ਦੀ 26 ਸਾਲ ਰਸੋਈਏ ਦੀ ਸੇਵਾ ਕੀਤੀ ਸੀ। ਗੰਗੂ ਨੇ ਵੇਖਿਆ ਤੇ ਕਹਿੰਦਾ, ਮਾਤਾ ਜੀ ਤੁਸੀਂ ਕਿੱਥੇ। ਮਾਤਾ ਜੀ ਕਹਿੰਦੇ, ਗੰਗੂ
असी अपने परिवार नालों विछड़ गए हैं। ते गंगू आज सरसा नदी भी पूरी चढ़ी हुई सी, काली बोली रात उत्तों पोह दा महीना। गंगू असी सारे एक दूसरे नालों विछड़ गए हैं। ते साध संगत गंगू कहिंदा, माता जी मैं तुहाडा 26 साल नमक खादा है, जे मैं हुण ना तुहाडे काम आया तां कदों आवांगा। माता जी तुसी कृपा करो मेरे घर चलो, जदों टिक टका हो जाएगा ना तां मैं माता जी तुहानू अते साहबजादियां नू पातशाह कोल पहुँचा देंगा। माता जी कहिंदे, चंगा गंगू जिस तरह तेरी मर्जी। ते साध संगत गंगू माता गुजरी जी अते साहबजादियां नू नाल लैके तुर पिया। ते रस्ते विच उहने माता गुजरी जी कोल एक सोने दियां मोहरां दी पोटली वेख लई। ऐसी पोटली सोने दियां मोहरां दी वेखी दिल विच पाप आ गया। घर पहुंचे मां ने सगों सत्कार कीता माता गुजरी दा अते साहबजादियां दा। ते मां नूं कहिंदा, मां तू इन्हां नूं जानदी है, ये माता गुजरी ते कलगी धर दे लाल ने। ते मां इन्हां कोल सोने दियां मोहरां ने, आपां नूं सारी उम्र नहीं मुकणियां। ते तू इउं कर भई रोटी विच जहर मिला दे। मां कहिंदी, तू पागल होया, इन्हां दे चरणां नूं तां सारी दुनिया तरसदी है। गंगुआ तू कहना भी इन्हां नूं खत्म कर देईए, वह भी गुरु दे लाला नूं। पर गुरु प्यारिओ माया ने गंगू दी मत मार दित्ती सी। सतगुरां ने गुरबाणी च उचारिया है ना, माया होई नागणी जगत रही लपटाए। ऐसी माया वेखी पागल हो गया। ते गुरु प्यारिओ जदों प्रशादा छकाया है ना रात नूं, उन्हें सोने दियां मोहरां दी पोटली तां वेख लई सी। ते माता जी नूं कित्थे नींद आउणी सी, वैसे ही अखां मीट के बैठे सन, अपने बच्चियां नूं बुकड़ विच लुकोया होया सी। ते गुरु प्यारिओ गंगू ने वेखिया भी माता जी अखां मीट के सुते पए ने। पर सारी रात माता गुजरी जी दी जागदियां लंघ गई। ते गंगू हौले जे आया ते ओ मोहरां वाली थैली चुक के लै गया। माता जी ने वेख लिया, मन विच विचारिया कोई गल नहीं। सवेर होई, प्रशादा छकिया, माता जी कहिंदे, गंगू मोहरां वाली थैली सांभ के रख लई है ना, किते टिकाणे सिर रख दित्ती है ना। गंगू कहिंदा, माता जी केड़ियां मोहरां? माता जी कहिंदे, भी जिहड़ियां रात तू चुकियां सन। ते गुरु प्यारिओ बस फेर की सी, चोर नूं उदों बड़ा दुख हुंदा है जदों उहदी चोरी दा पता लग जावे। अग लग गई, शरदा तां उहदी पहलां ही मर चुकी सी। कहिंदा, एक मैं तुहानूं अपने घर पनाह दित्ती, दूजा तुसीं मेरे ते इलजाम लाउंदे हो, मैं तुहानूं गिरफ्तार करवा देंगा। माता जी कहिंदे, गंगूआ वेखी बच्चियां ते तरस कर, ऐसा पाप ना करी, तरस कर गंगूआ गुरु गोबिंद सिंह जी दे लालां ते। पर गुरु प्यारिओ अंदर बंद करके माता गुजरी जी नूं ते साहबजादियां नूं बाहरों ताला ला के चलिया गया। मुरिंडे पहुंच गया, सूबे नूं शिकायत कर दित्ती कि गुरु दे लाल ते माता मेरे घर है, फड़ लो। जानी खां ते मानी खां नवाब पठान ओ आ गए।
ਤੇ ਗੁਰੂ ਪਿਆਰਿਓ ਮਾਤਾ ਜੀ ਸਾਹਿਬਜ਼ਾਦਿਆਂ ਨੂੰ ਪਿਆਰ ਦੀਆਂ ਲੋਰੀਆਂ ਦੇ ਰਹੇ ਨੇ, ਉਹਨਾਂ ਨੂੰ ਆ ਕੇ ਗ੍ਰਿਫਤਾਰ ਕਰ ਲਿਆ ਮਾਤਾ ਗੁਜਰੀ ਜੀ ਅਤੇ ਸਤਿਗੁਰਾਂ ਦੇ ਸੋਹਣੇ ਸੋਹਣੇ ਲਾਲ ਛੋਟੀਆਂ ਛੋਟੀਆਂ ਦਸਤਾਰਾਂ। ਖਾਲਸਾਈ ਬਾਣਾ ਹੈ ਅਤੇ ਸ੍ਰੀ ਸਾਹਿਬਾਂ ਉਹਨਾਂ ਨੇ ਪਾਈਆਂ ਹੋਈਆਂ ਸਨ। ਜਦੋਂ ਸਿਪਾਹੀ ਫੜ ਕੇ ਲੈ ਕੇ ਜਾ ਰਹੇ ਨੇ ਤਾਂ ਵੇਖਣ ਵਾਲੇ ਕਹਿ ਰਹੇ ਸਨ ਵੀ ਇਹ ਕੌਣ ਨੇ, ਅਤੇ ਪਿਆਰਿਓ ਰਸਤੇ ਵਿੱਚ ਬੀਬੀਆਂ ਪਾਣੀ ਭਰ ਰਹੀਆਂ ਨੇ ਅਤੇ ਇੱਕ ਦੂਸਰੇ ਨੂੰ ਪੁੱਛ ਰਹੀਆਂ ਨੇ ਵੀ ਇਹ ਇੰਨੇ ਸੋਹਣੇ ਸੋਹਣੇ ਲਾਲ ਇਹਨਾਂ ਦਾ ਕੀ ਕਸੂਰ ਹੈ, ਇਹਨਾਂ ਨੂੰ ਸਿਪਾਹੀ ਕਿਉਂ ਫੜ ਕੇ ਲੈ ਕੇ ਜਾ ਰਹੇ ਨੇ, ਇੱਕ ਦੂਸਰੇ ਨੂੰ ਪੁੱਛ ਰਹੀਆਂ ਨੇ। ਕਿਉਂ ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ, ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ, ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ। ਤੇ ਗੁਰੂ ਪਿਆਰਿਓ ਜਿਹੜੇ ਸਤਿਗੁਰਾਂ ਦੇ ਲਾਲਾਂ ਨੂੰ ਕੁਝ ਜਾਣਦੇ ਸਨ ਨਾ, ਜਿਨ੍ਹਾਂ ਨੂੰ ਪਤਾ ਸੀ ਵੀ ਇਹ ਕਰਗੀ ਧਰ ਦੇ ਲਾਡਲੇ ਨੇ ਤੇ ਉਹ ਦੱਸ ਰਹੇ ਨੇ ਇਹ ਜੋੜੀ ਲਾਲਾਂ ਦੀ ਕਲਗੀ ਧਰ ਦੇ ਰਾਜ ਦੁਲਾਰੇ, ਜੋੜੀ ਲਾਲਾਂ ਦੀ ਕਲਗੀ ਧਰ ਦੇ ਰਾਜ ਦੁਲਾਰੇ, ਇਹ ਜੋੜੀ ਲਾਲਾਂ ਦੀ ਕਲਗੀ ਧਰ ਦੇ ਰਾਜ ਦੁਲਾਰੇ, ਜੋੜੀ ਲਾਲਾਂ ਦੀ ਕਲਗੀ ਧਰ ਦੇ ਰਾਜ ਦੁਲਾਰੇ। ਤੇ ਗੁਰੂ ਪਿਆਰਿਓ ਸਾਰੇ ਕਹਿ ਰਹੇ ਨੇ ਕਿ ਜਿਹੜੇ ਇਹਨਾਂ ਨੂੰ ਫੜ ਕੇ ਲੈ ਜਾ ਰਹੇ ਨੇ ਨਾ, ਇਹ ਸਾਰੇ ਗਰਕ ਹੋਣਗੇ, ਨਿੱਕੇ ਨਿੱਕੇ ਲਾਲਾਂ ਨੂੰ ਫੜ ਕੇ ਲੈ ਜਾ ਰਹੇ ਨੇ, ਮੋਰਿੰਡੇ ਲੈ ਗਏ। ਮਾਤਾ ਗੁਜਰੀ ਅਤੇ ਸਾਹਿਬਜ਼ਾਦਿਆਂ ਨੇ ਰਾਤ ਕੱਟੀ ਅਤੇ ਅਗਲੇ ਦਿਨ ਉਹ ਸਿਪਾਹੀ ਸਰਹੰਦ ਲੈ ਆਏ। ਜਦੋਂ ਸੂਬੇ ਨੂੰ ਪਤਾ ਲੱਗਿਆ ਅੱਕਿਆ ਤਾਂ ਉਹ ਪਹਿਲਾਂ ਹੀ ਪਿਆ ਸੀ, ਇੰਨੀਆਂ ਫੌਜਾਂ ਭੇਜੀਆਂ ਅਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਫੜੇ ਫੇਰ ਵੀ ਨਹੀਂ ਗਏ। ਆਉਂਦੇ ਨੂੰ ਖਬਰ ਮਿਲੀ ਕਿ ਸਤਿਗੁਰਾਂ ਦੇ ਲਾਲ ਅਤੇ ਮਾਤਾ ਜੀ ਗ੍ਰਿਫਤਾਰ ਕੀਤੇ ਨੇ। ਉਹਨੇ ਆਖਿਆ ਵੀ ਇਉਂ ਕਰੋ, ਇਹਨਾਂ ਨੂੰ ਠੰਡੇ ਬੁਰਜ ਵਿੱਚ ਲੈ ਜਾਓ, ਉੱਥੇ ਬੰਦ ਕਰ ਦਿਓ। ਤੇ ਗੁਰੂ ਪਿਆਰਿਓ ਉਸ ਵੇਲੇ ਵੱਡੀਆਂ ਵੱਡੀਆਂ ਕੰਧਾਂ ਕੱਢੀਆਂ ਜਾਂਦੀਆਂ ਸਨ। ਉਸ ਠੰਡੇ ਬੁਰਜ ਵਿੱਚ ਗਰਮੀ ਦੇ ਮਹੀਨੇ ਵਿੱਚ ਵੀ ਠੰਡ ਲੱਗਦੀ ਸੀ ਤੇ ਸਰਹੰਦ ਦਾ ਸੂਬੇਦਾਰ ਵਜੀਦ ਖਾਂ ਸਾਰੀ ਗਰਮੀ ਉਸੇ ਵਿੱਚ ਕੱਟਦਾ ਸੀ ਤੇ ਗੁਰੂ ਪਿਆਰਿਓ ਗਰਮੀ ਵਿੱਚ ਵੀ ਉੱਥੇ ਠੰਡ ਲੱਗਦੀ ਸੀ। ਪੋਹ ਦਾ ਮਹੀਨਾ, ਠੰਡ ਤਾਂ ਪਹਿਲਾਂ ਹੀ ਬਹੁਤ ਸੀ। ਸਾਹਿਬਜ਼ਾਦਿਆਂ ਕੋਲ ਕੋਈ ਗਰਮ ਕੱਪੜਾ ਵੀ ਨਹੀਂ ਸੀ, ਰਾਤ ਪਈ ਨੀਂਦ ਕਿੱਥੇ ਆਵੇ, ਨੀਂਦ ਨੇੜੇ ਤੇੜੇ ਨਾ। ਮਾਤਾ ਜੀ ਬਥੇਰਾ ਨਾਲ ਲਾਉਂਦੇ ਪਰ ਠੰਡ ਵੀ ਫੇਰ ਲੱਗ ਰਹੀ ਸੀ। ਰਾਤ ਲੰਘ ਗਈ, ਮਾਤਾ ਜੀ ਸਾਰੀ ਰਾਤ ਸਮਝਾਉਂਦੇ ਰਹੇ। ਮਾਤਾ ਜੀ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਨੂੰ ਸਮਝਾ ਰਹੇ ਨੇ। ਕਿਸ ਤਰ੍ਹਾਂ ਸਮਝਾ ਰਹੇ ਨੇ? ਮਾਤਾ ਆਖਦੀ ਰਾਜ ਦੁਲਾਰਿਆਂ ਨੂੰ, ਤੁਸੀਂ ਜ਼ਾਲਮ ਦੇ ਜ਼ੁਲਮ ਤੋਂ ਡੋਲਣਾ ਨਾ, ਕਲਗੀ ਵਾਲੇ ਦੀ ਰੱਖਣੀ ਲਾਜ ਬੇਟਾ,
ਵਿੱਚ ਦੁੱਧ ਕਚੂਰ ਨੂੰ ਘੋਲਣਾ ਦਰਬਾਰ ਵਿੱਚ ਨਾ ਜਾ ਸਲਾਮ ਕਰਨੀ ਫਤਿਹ ਬੋਲਣੀ ਉੱਚੀ ਉਚਾਰ ਕੇ ਤੇ ਕਹਿਣਾ ਪੁੱਟਣਾ ਹੈ ਮੁੱਢੋਂ ਜ਼ੁਲਮ ਬੂਟਾ ਸੀਸ ਆਪਣਾ ਧਰਮ ਤੋਂ ਵਾਰ ਕੇ ਤੇ ਗੁਰੂ ਪਿਆਰਿਓ ਸਾਹਿਬਜ਼ਾਦੇ ਕਲਗੀਧਰ ਦੇ ਲਾਲ ਹੋਣ ਤੇ ਜਵਾਬ ਦੇ ਰਹੇ ਨੇ ਮਾਤਾ ਨੂੰ ਅੱਗੋਂ ਬੱਚਿਆਂ ਮੋੜ ਜਵਾਬ ਦਿੱਤਾ ਮਾਤਾ ਜੀ ਅੱਗੋਂ ਬੱਚਿਆਂ ਮੋੜ ਜਵਾਬ ਦਿੱਤਾ ਤੁਹਾਡੇ ਕਹੇ ਤੇ ਫੁੱਲ ਚੜ੍ਹਾ ਦਿਆਂਗੇ ਸੀਸ ਆਪਣਾ ਧਰਮ ਤੋਂ ਵਾਰ ਕੇ ਤੇ ਅਰਸ਼ ਕੁਰਸ਼ ਦੇ ਤਖਤ ਹਿਲਾ ਦਿਆਂਗੇ ਮਾਤਾ ਜੀ ਭਾਵੇਂ ਖੰਡੇ ਦੀ ਧਾਰ ਤੇ ਪਵੇ ਤੁਰਨਾ ਤਾੜੇ ਨਾਲ ਵੀ ਜਿਸਮ ਤੰਬਾ ਦਿਆਂਗੇ ਤੇ ਗੁਰੂ ਪਿਆਰਿਓ ਰਾਤ ਲੰਘ ਗਈ ਮਾਤਾ ਗੁਜਰੀ ਜੀ ਨੂੰ ਸਿੱਖਿਆ ਦਿੰਦਿਆਂ ਦਿੰਦਿਆਂ ਅੰਮ੍ਰਿਤ ਵੇਲੇ ਸਿਪਾਹੀ ਆਏ ਲੈ ਗਏ ਤੇ ਰਸਤੇ ਵਿੱਚ ਸਿਪਾਹੀ ਕਹਿ ਰਹੇ ਨੇ ਵੀ ਬੱਚਿਓ ਤੁਸੀਂ ਜਾ ਕੇ ਸੂਬੇ ਨੂੰ ਸਲਾਮ ਕਰਨੀ ਹੈ ਸਾਹਿਬਜ਼ਾਦੇ ਕਹਿੰਦੇ ਵੀ ਚੰਗਾ ਪਹੁੰਚ ਤਾਂ ਲੈਣ ਦਿਓ ਜਦੋਂ ਕਚਹਿਰੀ 'ਚ ਪਹੁੰਚੇ ਲਾਲ ਕਚਹਿਰੀ ਲੱਗੀ ਹੋਈ ਹੈ ਤੇ ਗੁਰੂ ਪਿਆਰਿਓ ਫਿਰ ਉਹ ਸਾਹਿਬਜ਼ਾਦਿਆਂ ਨੇ ਕੀ ਕੀਤਾ ਲਾਲਾ ਫਤਿਹ ਦਾ ਜੈਕਾਰਾ ਛੱਡਿਆ ਸੂਬੇ ਦੀ ਕਚਹਿਰੀ ਆਣ ਕੇ ਲਾਲਾ ਫਤਿਹ ਦਾ ਜੈਕਾਰਾ ਛੱਡਿਆ ਸੂਬੇ ਦੀ ਕਚਹਿਰੀ ਆਣ ਕੇ ਤੇ ਗੁਰੂ ਪਿਆਰਿਓ ਜਦੋਂ ਜਾ ਕੇ ਫਤਿਹ ਬੁਲਾਈ ਨਾ ਸਾਹਿਬਜ਼ਾਦਿਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੂਬੇ ਨੂੰ ਭਾਜੜ ਪੈ ਗਈ ਕਹਿੰਦਾ ਹੈ ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ ਸਾਰੇ ਹੈਰਾਨ ਨੇ ਪਰੇਸ਼ਾਨ ਨੇ ਬਈ 9 ਅਤੇ 7 ਸਾਲ ਦੇ ਬੱਚਿਆਂ ਦੇ ਏਡੇ ਵੱਡੇ ਜਿਗਰੇ ਤੇ ਗੁਰੂ ਪਿਆਰਿਓ ਉਹ ਵਜੀਦ ਖਾਂ ਸਾਹਿਬਜ਼ਾਦਿਆਂ ਨੂੰ ਕਹਿ ਰਿਹਾ ਬਈ ਤੁਸੀਂ ਆਪਣਾ ਧਰਮ ਛੱਡ ਦਿਓ ਈਨ ਮੰਨ ਲਓ ਸਾਡੇ ਧਰਮ ਵਿੱਚ ਆ ਜਾਓ ਤੁਹਾਨੂੰ ਸੂਬੇਦਾਰੀਆਂ ਦੇ ਦਿਆਂਗਾ ਤੇ ਸਾਹਿਬਜ਼ਾਦਿਆਂ ਨੇ ਜਵਾਬ ਦੇ ਦਿੱਤਾ ਤੇ ਵਜ਼ੀਰ ਕਹਿੰਦੇ ਵੀ ਬਾਦਸ਼ਾਹ ਸੂਬੇਦਾਰ ਇਉਂ ਕਰੋ ਛੋਟਾ ਜਿਹੜਾ ਸਾਹਿਬਜ਼ਾਦਾ ਉਹਨੇ ਤਾਂ ਮੰਨ ਹੀ ਜਾਣਾ ਤੁਸੀਂ ਪਹਿਲਾਂ ਵੱਡੇ ਨੂੰ ਸਮਝਾ ਲਓ ਜਦੋਂ ਵੱਡੇ ਨੂੰ ਸਮਝਾਇਆ ਉਹ ਸੂਬੇਦਾਰ ਕਹਿਣ ਲੱਗਿਆ ਵੱਡੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਨੂੰ ਕਹਿੰਦਾ ਸੂਬੇ ਆਖਿਆ ਬਾਂਕਿਓ ਸੋਲ ਫੁੱਲੋ ਜੋ ਕੁਝ ਕਹੋਗੇ ਉਹੀ ਬਣਵਾ ਦਿਆਂਗਾ ਓਏ ਮਨੋ ਦੀਨ ਤੇ ਈਨ ਤੁਸੀਂ ਸੁਖ ਭੋਗੋ ਨਵੇਂ ਰਹਿਣ ਲਈ ਮਹਿਲ ਬਣਵਾ ਦਿਆਂਗਾ ਪਰ ਯਾਦ ਰੱਖੋ ਦੀਨ ਮੰਨਿਆ ਨਾ ਤੁਹਾਨੂੰ ਨੀਹਾਂ ਦੇ ਵਿੱਚ ਚਿਣਵਾ ਦਿਆਂਗਾ ਤੇ ਗੁਰੂ ਪਿਆਰਿਓ ਬਾਬਾ ਜ਼ੋਰਾਵਰ ਸਿੰਘ ਉਹ ਕਰਗੀ ਧਰ ਦਾ ਲਾਲ ਲਾਡਲਾ ਉਹ ਅੱਗੋਂ ਜਵਾਬ ਦੇ ਰਿਹਾ ਉਹ ਕਹਿ ਰਿਹਾ ਕਿ ਸੂਬੇਦਾਰ ਵੋਟੀਆਂ ਕਢਾ ਦੇ ਤੇ ਪਵਾ ਦੇ ਭਾਵੇਂ ਕੁੱਤਿਆਂ ਨੂੰ ਬਾਣੀ ਮੈਂ ਗੁਰਾਂ ਦੀ ਇੱਕ ਪਲ ਨਹੀਂ ਵਿਸਾਰਦਾ
ਓਏ ਬੇਗਮਾ ਸੁਣਾਵੇਂ ਮੈਨੂੰ ਗੰਦਲਾ ਇਹ ਜ਼ਹਿਰ ਦੀਆਂ ਗੰਦਗੀ ਦੇ ਥੈਲੇ ਉੱਤੇ ਧਰਮ ਨਹੀਂ ਉਹ ਹਾਰਦਾ ਸੂਬੇਦਾਰ ਓਏ ਮਾਰ ਮਾਰ ਬੋਲੀਆਂ ਨਾ ਦਿਲ ਸਾੜ ਜ਼ਾਲਮਾ ਓਏ ਛੱਡਾਂ ਨਾ ਮੈਂ ਸਿੱਖੀ ਰਾਜ ਦੇਵੇਂ ਜੇ ਕੰਧਾਰ ਦਾ ਧੜ ਨਾਲੋਂ ਪਾਪੀ ਸਿਰ ਕਰਦੇ ਅਲੈਦਾ ਮੇਰਾ ਓਏ ਦੂਰ ਪਿਆ ਸੀਸ ਰਹੂ ਵਾਹਿਗੁਰੂ ਚਿਤਾਰ ਦਾ ਦੂਰ ਪਿਆ ਸੀਸ ਰਹੂ ਵਾਹਿਗੁਰੂ ਚਿਤਾਰ ਦਾ ਤੇ ਗੁਰੂ ਪਿਆਰਿਓ ਸਾਰੇ ਹੈਰਾਨ ਨੇ ਵੀ ਇੰਨਾ ਜੋਸ਼ ਇੰਨਾ ਜਜ਼ਬਾ ਕਲਗੀਧਰ ਦੇ ਲਾਡਲਿਆਂ 'ਚ ਸੂਬੇ ਵਜੀਦ ਖਾਂ ਨੇ ਮਨ 'ਚ ਵਿਚਾਰਿਆ ਵੀ ਅੱਜ ਭੇਜ ਦਿਓ ਕੱਲ੍ਹ ਨੂੰ ਫੇਰ ਬੁਲਾਵਾਂਗੇ ਜਦੋਂ ਦੂਸਰਾ ਦਿਨ ਹੋਇਆ ਤਾਂ ਗੁਰੂ ਪਿਆਰਿਓ ਮਾਤਾ ਗੁਜਰੀ ਉਸ ਦਿਨ ਵੀ ਸਾਰੀ ਰਾਤ ਸਾਹਿਬਜ਼ਾਦਿਆਂ ਨੂੰ ਸਮਝਾਉਂਦੇ ਰਹੇ ਸਾਰੀ ਰਾਤ ਸਮਝਾਉਂਦਿਆਂ ਕੱਟੀ ਬਾਰਾਂ ਪੋਹ ਨੂੰ ਫੇਰ ਕਚਹਿਰੀ ਲੱਗਣੀ ਸੀ ਤੇ ਸੂਬੇਦਾਰ ਸਿਪਾਹੀਆਂ ਨੂੰ ਭੇਜਿਆ ਤੇ ਬੁਲਾ ਲਿਆ ਸਾਹਿਬਜ਼ਾਦਿਆਂ ਨੂੰ ਅੱਜ ਥੋੜ੍ਹਾ ਗੁੱਸੇ ਨਾਲ ਕਹਿ ਰਿਹਾ ਲਾਲਚ ਦੇ ਦਿੱਤਾ ਸੀ ਨਾ ਪਹਿਲਾਂ ਅੱਜ ਗੁੱਸੇ ਨਾਲ ਕਹਿ ਰਿਹਾ ਵੀ ਸਾਹਿਬਜ਼ਾਦਿਓ ਤੁਹਾਨੂੰ ਬੜੇ ਤਸੀਹੇ ਦਿੱਤੇ ਜਾਣੇ ਨੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਣੀ ਹੈ ਤੇ ਗੁਰੂ ਦੇ ਲਾਲ ਕਹਿੰਦੇ ਕੋਈ ਗੱਲ ਨਹੀਂ ਸੂਬਿਆ ਤੂੰ ਆਪਣਾ ਜੋ ਕੁਝ ਕਰਨਾ ਕਰ ਲੈ ਤੇ ਗੁਰੂ ਪਿਆਰਿਓ ਸੂਬਾ ਉਹਨਾਂ ਨੂੰ ਫੇਰ ਸਮਝਾ ਰਿਹਾ ਵੀ ਤੁਹਾਨੂੰ ਬੜਾ ਸੁੱਖ ਦਿਆਂਗੇ ਬਸ ਤੁਹਾਡਾ ਇੰਨਾ ਹੀ ਕੰਮ ਹੈ ਕਿ ਜੋ ਤੁਸੀਂ ਬਾਣਾ ਪਾਇਆ ਹੋਇਆ ਹੈ ਨਾ ਇਹਨੂੰ ਲਾ ਦਿਓ ਤੇ ਸਾਹਿਬਜ਼ਾਦੇ ਕਹਿੰਦੇ ਕਿ ਸੂਬਿਆ ਸਾਨੂੰ ਸਿੱਖੀ ਪਿਆਰੀ ਹੈ ਸੂਬਾ ਕਹਿੰਦਾ ਵੀ ਅਸੀਂ ਤੁਹਾਡੀ ਸੁਨਤ ਕਰ ਦਿਆਂਗੇ ਤੁਹਾਡੇ ਨਾਂ 'ਤੇ ਜੰਗੀਰਾ ਲਾ ਦਿਆਂਗੇ ਵੱਡੇ ਵੱਡੇ ਮਹਿਲ ਬਣਾ ਦਿਆਂਗੇ ਮਾਇਆ ਦੇ ਦਿਆਂਗੇ ਸਾਹਿਬਜ਼ਾਦੇ ਕਹਿੰਦੇ ਵੀ ਤੂੰ ਇਹ ਦੱਸ ਵੀ ਫੇਰ ਕਿਹੜਾ ਮਰਨਾ ਨਹੀਂ ਜੇ ਇਹ ਸਭ ਕੁਝ ਪ੍ਰਾਪਤ ਹੋ ਗਿਆ ਤਾਂ ਫੇਰ ਜਾਨ ਨਹੀਂ ਨਿਕਲਣੀ ਤੇ ਜਵਾਬ ਦੇ ਰਹੇ ਨੇ ਤੇ ਗੁਰੂ ਪਿਆਰਿਓ ਸੂਬਾ ਉਹਨਾਂ ਨੂੰ ਵਾਰ ਵਾਰ ਸਮਝਾ ਰਿਹਾ ਵੀ ਬੱਚੇ ਨੇ ਸ਼ਾਇਦ ਮੰਨ ਜਾਣ ਤੇ ਉਹਨਾਂ ਨੂੰ ਵਾਰ ਵਾਰ ਇਹ ਗੱਲ ਆਖ ਰਿਹਾ ਕਿਉਂ ਜਾਨ ਗਵਾਉਂਦੇ ਹੋ ਬੱਚਿਓ ਮੰਨ ਲਓ ਮੇਰਾ ਕਹਿਣਾ ਮਨ ਲਓ ਮੇਰਾ ਕਹਿਣਾ ਅਸੀਂ ਸੁਧ ਹਾਂ ਗੋਬਿੰਦ ਸਿੰਘ ਦੇ ਸੂਬਿਆਂ ਸਿੱਖੀ ਸਜਗ ਵਿੱਚ ਰਹਿਣਾ ਕਿਉਂ ਜਾਨ ਗਵਾਉਂਦੇ ਹੋ ਬੱਚਿਓ ਮਨ ਲਓ ਮੇਰਾ ਕਹਿਣਾ ਅਸੀਂ ਸੁਧ ਹਾਂ ਗੋਬਿੰਦ ਸਿੰਘ ਦੇ ਸੂਬਿਆਂ ਸਿੱਖੀ ਸਜਗ ਵਿੱਚ ਰਹਿਣਾ ਕਿਉਂ ਜਾਨ ਗਵਾਉਂਦੇ ਹੋ ਬੱਚਿਓ ਮਨ ਲਓ ਮੇਰਾ ਮਰਨੀ ਮਰ ਜਾਵਾਂਗੇ ਸਿੱਖੀ ਨੀ ਛੱਡਣੀ ਸੂਬੇ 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 ਮਰਨੀ ਮਰ ਜਾਵਾਂਗੇ ਸਿੱਖੀ ਨੀ
छड़नी सूबे मरनी मर जावांगे सिखीनी छड़नी सूबे मरनी मर जावांगे सिखीनी छड़नी सूबे। मरनी मर जावांगे सिखीनी छड़नी सूबे मरनी मर जावांगे सिखीनी छड़नी सूबे ते गुरु प्यारेओ आज एक सूबे ने एक नवा प्रबंध भी कीता सी। उन्हें मेन गेट ता बंद कर दिता मेन दरवाजा बंद कर दिता उदे विच एक छोटी जी ताकी सी ओ खोल दिती इस करके भी जदों अज साहबजादे अंदर आउणगे ता पहला अपना सिर अंदर करनगे जदों सिर अंदर कीता ते उन्हां दा अपने आप सिर झुक जाना है। पर गुरु प्यारेओ लाल किहदे सन खून किसदा सी बड़ी पावर सी खून विच कलगी धर दे लाडलियां विच जदों लाल नेड़े आए सन ना उन्हां नूं पता लग गया ते गुरु प्यारेओ साहबजादियां ने पहलों अपने चरण ओ ताकी दे ओ बारी दे अंदर रखे जेड़े वजीर जेड़े दरबारी ताड़ियां मारन वास्ते हाथ जिन्हां ने तैयार कीते सन ना सारे हैरान हो गए। साहबजादियां ने पहलों अपने चरण अंदर कीते फिर सिर ते गुरु प्यारेओ बड़ा गुस्से विच आया सूबा साहबजादियां नूं बड़ा लालच दिता जदों नाना साहबजादे मन्ने कहिंदे सूबिया तू जिन्ना मर्जी जोर ला लै असीं धर्म नहीं हों बदलना असीं अपना धर्म नहीं हों छड़ना ते गुरु प्यारेओ सूबे ने काजी नूं बुलाया काजी कहिंदा भी शरा विच इजाजत नहीं भी बच्चियां नूं जां बीबियां नूं कोई सजा दित्ती जावे इन्हां ते कोई वार कीता जावे। पर गुरु प्यारेओ साहबजादियां ते उल्ट फतवा लग्या शरा तो उल्ट फतवा लग्या ये लग्या भी साहबजादियां नूं ज्योंदियां नूं नीहां विच चिण दित्ता जावे ते सूबेदार वजीद खां कहिंदा भी इन्हां नूं सजा तां हुण कल नूं देंगे इन्हां नूं वापस छड़े आओ। साहबजादे चले गए ओ रात आखरी रात माता गुजरी जी नूं पता लग गया सी भी लाल मेरे कोल सिर्फ अज दी रात ने ते गुरु प्यारे जदों बाबा फतेह सिंह 2.5 साल दे सन ते उन्हां दी माता जीता बाबा फतेह सिंह जी नूं पलंग उत्ते कच्ची कंध दे कोल पाया होया ते गुरु प्यारेओ माता जीता जी माता गुजरी जी नूं कह रहे ने कि माता जी ध्यान रखियो कंध कच्ची है किते उपर ना डिग पवे ते धन गुरु गोबिंद सिंह पातशाह अंतरजामी जानी जान कहिंदे जीता
ਜਿਹੜੀਆਂ ਕੱਚੀਆਂ ਕੰਧਾਂ ਤੋਂ ਤੂੰ ਡਰਦੀ ਐ ਨਾ, ਇਹ ਕੱਚੀਆਂ ਕੰਧਾਂ ਹੀ ਇੱਕ ਦਿਨ ਤੇਰੇ ਲਾਲਾ ਨੂੰ ਲੈ ਜਾਣਗੀਆਂ। ਸਾਰੀ ਰਾਤ ਬੱਚਿਆਂ ਨੂੰ ਲੋਰੀਆਂ ਦੇ ਰਹੇ ਨੇ ਮਾਤਾ ਜੀ। ਵੇਖੋ ਬੱਚਿਓ, ਕਿਤੇ ਡੋਲ ਨਾ ਜਾਇਓ। ਅਗਲੇ ਦਿਨ ਤੇਰਾ ਪੋਹ ਦਾ ਸਮਾਂ, ਅਗਲਾ ਦਿਨ ਆਇਆ ਅਭਾਗਾ ਸਮਾਂ। ਸਿਪਾਹੀ ਆ ਗਏ ਮਾਤਾ ਗੁਜਰੀ ਜੀ, ਸਿਪਾਹੀਆਂ ਨੂੰ ਹੱਥ ਫੜਾਉਣ ਲੱਗੇ ਨਾ। ਸਾਹਿਬਜ਼ਾਦਿਆਂ ਦਾ ਤਾਂ ਕਹਿਣ ਲੱਗੇ ਕਿ ਵੇਖਿਓ, ਇਹਨਾਂ ਬੱਚਿਆਂ ਦੀ ਉਮਰ ਬੜੇ ਛੋਟੇ ਨੇ, ਨਿੱਕੇ ਨਿੱਕੇ ਨੇ, ਇਹਨਾਂ 'ਤੇ ਤਰਸ ਕਰਿਓ। ਸਿਪਾਹੀ ਕਹਿਣ ਲੱਗੇ ਕਿ ਮਾਤਾ ਜੀ, ਅਸੀਂ ਤਾਂ ਆਪ ਨੌਕਰ ਹੈ। ਸਿਪਾਹੀ ਤੁਰ ਪਏ। ਮਾਤਾ ਗੁਜਰੀ ਆਪਣੀ ਨੌਂ ਜੀਤਾਂ ਨੂੰ ਯਾਦ ਕਰ ਰਹੀ ਹੈ, ਉਹ ਜੀਤਾਂ ਜਿਹੜੀ ਗੱਲਾਂ ਕਰਿਆ ਕਰਦੀ ਸੀ ਵੀ ਮੈਂ ਆਪਣੇ ਲਾਲਾ ਨੂੰ ਘੋੜੀਆਂ 'ਤੇ ਚੜ੍ਹਦੇ ਵੇਖਣਾ ਜਦੋਂ ਇਹਨਾਂ ਦੇ ਵਿਆਹ ਹੋਣੇ ਨੇ। ਅਤੇ ਗੁਰੂ ਪਿਆਰਿਓ, ਮਾਤਾ ਗੁਜਰੀ ਜੀ ਕਹਿ ਰਹੇ ਨੇ ਕਿ ਜੀਤਾਂ ਆ ਕੇ ਵੇਖ ਲੈ, ਤੇਰੇ ਲਾਲ ਲਾੜੀ ਮੌਤ ਨੂੰ ਵਿਆਹੁਣ ਚੱਲੇ ਨੇ। ਅਤੇ ਗੁਰੂ ਪਿਆਰਿਓ, ਸਾਹਿਬਜ਼ਾਦੇ ਜਾ ਰਹੇ ਨੇ, ਮਾਤਾ ਗੁਜਰੀ ਜੀ ਵੇਖ ਰਹੇ ਨੇ, ਠੰਡੇ ਬੁਰਜ ਵਿੱਚ ਬੈਠੇ ਵੇਖ ਰਹੇ ਨੇ। ਅਤੇ ਗੁਰੂ ਪਿਆਰਿਓ, ਮਾਤਾ ਗੁਜਰੀ ਜੀ ਆਪਣੀ ਨੌਂ ਜੀਤਾਂ ਨੂੰ ਯਾਦ ਕਰਕੇ ਕਹਿ ਰਹੇ ਨੇ, ਚੱਲੇ ਮੌਤ ਵਿਆਵਣ ਨੂੰ, ਜੀਤਾ ਨੀ ਤੇਰੇ ਰਾਜ ਦੁਲਾਰੇ। ਮੌਤ ਵਿਆਵਣ ਨੂੰ, ਜੀਤਾ ਨੀ ਤੇਰੇ ਲਾਲ ਪਿਆਰੇ। ਮੌਤ ਵਿਆਵਣ ਨੂੰ, ਜੀਤਾ ਨੀ ਤੇਰੇ ਲਾਲ ਪਿਆਰੇ। ਆ ਜਾ ਘੋੜੀਆਂ ਚੜ੍ਹਦੇ ਵੇਖ ਲੈ, ਆ ਜਾ ਘੋੜੀਆਂ ਚੜ੍ਹਦੇ ਵੇਖ ਲੈ, ਆਜਾ ਘੋੜੀਆਂ ਚੜ੍ਹਦੇ ਵੇਖ ਲੈ, ਆ ਜਾ ਘੋੜੀਆਂ ਚੜ੍ਹਦੇ ਵੇਖ ਲੈ, ਤੇ ਗੁਰੂ ਪਿਆਰਿਓ, ਮਾਤਾ ਗੁਜਰੀ ਜੀ ਸਾਹਿਬਜ਼ਾਦਿਆਂ ਨੂੰ ਜਾਂਦਿਆਂ ਨੂੰ ਵੇਖ ਰਹੇ ਨੇ ਤੇ ਉਹ ਕੀ ਕਹਿ ਰਹੇ ਨੇ। ਮੇਰੇ ਨਿਕੜੇ ਤੇ ਛੋਟੇ ਛੋਟੇ ਬਾਲ ਜਾਂਦੇ ਨੇ ਕਚਹਿਰੀ ਵੱਲ ਨੂੰ, ਮੇਰੇ ਨਿਕੜੇ ਤੇ ਛੋਟੇ ਛੋਟੇ ਬਾਲ ਜਾਂਦੇ ਨੇ ਕਚਹਿਰੀ ਵੱਲ ਨੂੰ। ਨਹੀਂ ਉਹ ਮੌਤ ਦਾ ਸੀ ਮਨ ਚ ਖਿਆਲ, ਜਾਂਦੇ ਨੇ ਕਚਹਿਰੀ ਵੱਲ ਨੂੰ। ਮਨ ਚ ਖਿਆਲ ਜਾਂਦੇ ਨੇ ਕਚਹਿਰੀ ਵੱਲ ਨੂੰ, ਮੇਰੇ ਨਿਕੜੇ ਤੇ ਛੋਟੇ ਛੋਟੇ ਬਾਲ ਜਾਂਦੇ ਨੇ ਕਚਹਿਰੀ ਵੱਲ ਨੂੰ, ਮੇਰੇ ਨਿਕੜੇ ਤੇ ਛੋਟੇ ਛੋਟੇ ਬਾਲ ਜਾਂਦੇ ਨੇ ਕਚਹਿਰੀ ਵੱਲ ਨੂੰ। ਤਲਵਾਰਾਂ ਹੱਥ ਜ਼ਾਲਮ ਸੀ ਆ ਗਏ, ਜ਼ਾਲਮ ਸੀ ਆ ਗਏ, ਜ਼ਾਲਮ ਸੀ ਆ ਗਏ, ਲਾਲਾ ਦਾ ਵਿਛੋੜਾ ਮਾਂ ਗੁਜਰੀ ਨੂੰ ਪਾ ਗਏ, ਗੁਜਰੀ ਨੂੰ ਪਾ ਗਏ, ਗੁਜਰੀ ਨੂੰ ਪਾ ਗਏ, ਗੁਜਰੀ ਨੂੰ ਪਾ ਗਏ। ਲਾ ਕੇ ਲੈ ਗਏ ਹੱਥ ਕੜੀਆਂ ਦੇ ਨਾਲ, ਜਾਂਦੇ ਨੇ ਕਚਹਿਰੀ ਵੱਲ ਨੂੰ।
निकले ते छोटे छोटे बाल जांदे ने कचहरी वल नू मेरे निकले ते छोटे छोटे बाल जांदे ने कचहरी वल नू चढ़ाओ सजा बाला नू सुनाई जी बाला नू सुनाई जी बाला नू सुनाई सजा बाला नू सुनाई नहीं हट दे जकारी लोनो लाल जांदे ने कचहरी वल नू मेरे निकले ते छोटे छोटे बाल जांदे ने कचहरी वल नू मेरे निकले ते छोटे छोटे बाल जांदे ने कचहरी वल नू नहीं ओ मौत दा सी मन च ख्याल जांदे ने कचहरी वल नू नहीं ओ मौत दा सी मन च ख्याल जांदे ने कचहरी वल नू मेरे निकले ते छोटे छोटे बाल जांदे ने कचहरी वल नू मेरे निकले ते छोटे छोटे बाल जांदे ने कचहरी वल नू मौत वे आवन नू जीता नी तेरे लाल प्यारे मौत वे आवन नू जीता नी तेरे लाल प्यारे चले मौत वे आवन नू जीता नी तेरे लाल प्यारे मौत वे आवन नू जीता नी तेरे लाल प्यारे ते गुरु प्यारेओ साहबजादे पहुंच गए कचहरी विच आज तेरा पोह सी सूबा कहिंदा भी चिणो इट्टा दोवें साहबजादे खड़े कर ले जलाद ने चुकी तेसी इट भन्न लगे है ते बाबा जोरावर सिंह कहिंदा भी की करन लगे है आ तेसी किस वास्ते चुकी है जलाद कहिंदा भी हुण तुहाडे गोडे आ गए ने ते इत्थे इट्टां छोटियां करके लाउणियां पैणगियां गुरु प्यारिओ कलगीधर दे लाडले साहबजादे कहिंदे कि जलादा ओए तूं इह कोई आम कंध नहीं बनाउण लग्या इह तूं सिखी दी कंध बनाउण लग्या वेखी किते कोई टुटी भज्जी इट ना ला दई जलाद इट्टां चिणी जा रहे है तेसी चुकी ते गुरु प्यारे हो जलाद ने साहबजादियां दियां चपणियां ला दित्तियां पर धन गुरु कलगीधर दे लाडले अडोल खड़े ने ते सूबा वजीद खां अजे भी कह रहे है भी साहबजादे हो अजे भी मन जाओ इस्लाम कबूल कर लो नहीं ता तुहाडे शरीर एथे रुण जाणगे वजीद खां कहिंदा साहबजादेओ वेखो उपर असमान विच की है साहबजादे कहिंदे के सूबिया असमान ते गिरजां नजर आ रहियां ने ते वजीद खां कहिंदा भी ए गिरजां तुहाडियां बोटियां बोटियां लै जाणगियां मन जाओ साहबजादे कहिंदे
के कोई गल नहीं वजीदिया, असी तो अपने देश नू चले जाना है, तू इत्थे खड़े हो के मिनती कर लवी, ए जिन्नी उच्ची गिरजा साड़ियां बोटियां लेके जानगियां ना उन्नी उच्ची उन्ने उच्चे उच्चे खालसे दे निशान झूलणगे, उन्नी उच्ची साड़ी शान होवेगी। ते गुरु प्यारियो, ऐसे लाडले ऐसे कलगी धर दे लाल, ते गुरु प्यारियो एक ओथे मिस्त्री भी सी, ओ रो रहा है किसे नू पता नहीं लगन दे रहा, एक नाल मजदूर है ते मजदूर तो ये वेख्या ना गया, वो गारा लैन दे बहाने जदों तुर पिया है ना, ते गुरु प्यारियो बड़ी काली नाल माता गुजरी जी कोल जाके पहुंच गया, ते जाके उची उची भुब्बा मार के रो रहा है, ते वो की आख रहा है, राज रोया मजदूर ने ता मारी, जिंद कारे दी टिलक दी जाम दी, इट्टा चीकियां असानू ना लावो, देसी ओना दे पासे उडाम दीए, पजा गारे दे पज मजदूर गया, माता गुजरी नू जाके कहन लगा, इको जोड़ा मसूमा दा रह गया सी, मैनू जापदा आज नहीं रहन लगा, माता पोड़िए चल के वेखता सही, तेरे बेटे दे बेटे आ जा रहे ने, रेशम विच लपेट के रख दी सै, इट्टा विच लपेटे अज जा रहे ने। ते गुरु प्यारे हो, धरती रो रही है अंबर रो रहा है, वो कलगी धर दे लाडले अडोल खड़े ने, नीहा उपर नू आ रही ने दम घुटदे जा रहे ने, ते साहबजादियां ने पिता गुरु कलगी धर दे चरणा च अरदास कीती के पातशाह जदों तुहानू कोई तुहाडा सेवक याद करदा ते तुसीं उहनू जरूर दर्शन देंदे हो ना, ते पातशाह साडी भी इच्छा है, साडी भी अंतम अरदास है, बेनती है पातशाह सानू गुप्त रूप विच आके दर्शन दिओ, बेनती कर रहे ने। बच्चियां ने कीती अरदास खाड़ के, आजा बाजा वालिया घोड़े ते चाड़ के, बच्चियां ने कीती अरदास खाड़ के, आजा बाजा वालिया घोड़े ते चाड़ के, बच्चियां ने कीती अरदास खाड़ के, आजा बाजा वालिया घोड़े ते चाड़ के, बच्चियां ने कीती अरदास खाड़ के।
ਤੇ ਗੁਰੂ ਪਿਆਰਿਓ ਸਾਹਿਬਜ਼ਾਦੇ ਕਹਿ ਰਹੇ ਨੇ ਕਿ ਹੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਜਦੋਂ ਤੁਹਾਨੂੰ ਕੋਈ ਯਾਦ ਕਰਦਾ ਤੁਸੀਂ ਦਰਸ਼ਨ ਦਿੰਦੇ ਹੋ, ਸਾਨੂੰ ਵੀ ਅੱਜ ਗੁਪਤ ਰੂਪ ਵਿੱਚ ਦਰਸ਼ਨ ਦਿਓ। ਤੇ ਗੁਰੂ ਪਿਆਰਿਓ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਗੁਪਤ ਰੂਪ ਵਿੱਚ ਸਾਹਿਬਜ਼ਾਦਿਆਂ ਨੂੰ ਦਰਸ਼ਨ ਦਿੱਤੇ ਤੇ ਆਖਿਆ ਕਿ ਲਾਲੋ ਤੁਸੀਂ ਡਰਿਓ ਨਾ, ਮੈਂ ਤੁਹਾਡੇ ਨਾਲ ਹੈ, ਤੁਹਾਡਾ ਦਾਦਾ ਪਿਤਾ ਤੁਹਾਡੀ ਉਡੀਕ ਕਰ ਰਿਹਾ, ਤੁਹਾਡੇ ਵੱਡੇ ਭਰਾ ਤੁਹਾਡੀ ਉਡੀਕ ਕਰ ਰਹੇ ਨੇ, ਦਾਦਾ ਪਿਤਾ ਉਡੀਕ ਕਰ ਰਿਹਾ ਕਿ ਕਦੋਂ ਮੇਰੇ ਲਾਲ ਮੇਰੀ ਗੋਦ ਵਿੱਚ ਆਉਣਗੇ। ਤੇ ਗੁਰੂ ਪਿਆਰਿਓ ਬਾਬਾ ਜ਼ੋਰਾਵਰ ਸਿੰਘ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਫਤਿਹ ਸਿੰਘ ਕਹਿਣ ਲੱਗਿਆ ਕਿ ਵੀਰ ਤੂੰ ਡੋਲ ਗਿਆ, ਮਾਤਾ ਜੀ ਨੇ ਆਪਾਂ ਨੂੰ ਕੀ ਸਮਝਾਇਆ ਸੀ, ਤੇਰੀਆਂ ਅੱਖਾਂ ਚੋਂ ਪਾਣੀ ਕਿਉਂ ਆ ਗਿਆ। ਬਾਬਾ ਜ਼ੋਰਾਵਰ ਸਿੰਘ ਜੀ ਕਹਿੰਦਾ ਕਿ ਨਹੀਂ ਵੀਰ, ਮੈਂ ਡੋਲਿਆ ਨਹੀਂ, ਮੈਨੂੰ ਦੁੱਖ ਇਸ ਗੱਲ ਦਾ ਕਿ ਤੂੰ ਆਇਆ ਤਾਂ ਦੁਨੀਆ ਵਿੱਚ ਮੇਰੇ ਤੋਂ ਬਾਅਦ ਹੈ ਤੇ ਤੈਨੂੰ ਦਾਦਾ ਪਿਤਾ ਦੀ ਗੋਦ ਮੇਰੇ ਤੋਂ ਪਹਿਲਾਂ ਨਸੀਬ ਹੋਣੀ ਹੈ, ਤੂੰ ਮੇਰੇ ਤੋਂ ਛੋਟਾ ਹੈ ਤੇ ਪਹਿਲਾਂ ਚੱਲਿਆ ਜਾਵੇਂਗਾ। ਕਿਉਂਕਿ ਗੁਰੂ ਪਿਆਰਿਓ ਜਦੋਂ ਨੀਹਾਂ ਵਿੱਚ ਚਿਣੇ ਜਾ ਰਹੇ ਸਨ, ਦਮ ਘੁੱਟਣਾ ਸੀ ਨਾ, ਲਾਲ ਕਹਿਣ ਲੱਗਿਆ ਕਿ ਜਲਾਦੋ ਰੁਕ ਜਾਓ, ਦੋ ਇੱਟਾਂ ਧਰਤੀ ਤੇ ਰੱਖ ਦਿਓ, ਰੱਖ ਦਿੱਤੀਆਂ। ਤੇ ਬਾਬਾ ਫਤਿਹ ਸਿੰਘ ਕਹਿੰਦਾ ਕਿ ਲੈ ਵੀਰ, ਹੁਣ ਹੋ ਗਿਆ ਨਾ ਤੇਰੇ ਬਰਾਬਰ ਦਾ, ਇਕੱਠੇ ਸੱਚਖੰਡ ਨੂੰ ਜਾਵਾਂਗੇ। ਜਲਾਦ ਨੀਹਾਂ ਚਿਣਦੇ ਜਾ ਰਹੇ ਨੇ, ਛਾਤੀਆਂ ਤੱਕ ਆ ਗਈਆਂ, ਕੰਧਾਂ ਸਾਹ ਰੁਕ ਗਏ। ਤੇ ਗੁਰੂ ਪਿਆਰਿਓ ਸੂਬੇਦਾਰ ਕਹਿੰਦਾ ਵੀ ਜਾਓ, ਆਪਣੇ ਸਿਪਾਹੀਆਂ ਨੂੰ ਭੇਜਿਆ ਵੀ ਮਾਤਾ ਜੀ ਨੂੰ ਜਾ ਕੇ ਦੱਸੋ ਵੀ ਆਹ ਹਾਲ ਹੋਇਆ ਤੇਰੇ ਲਾਲਾਂ ਦਾ, ਤੂੰ ਜਾ ਕੇ ਉਹਨਾਂ ਨੂੰ ਮਨਾ ਲੈ। ਸਿਪਾਹੀ ਗਏ ਤੇ ਕਹਿਣ ਲੱਗੇ ਮਾਤਾ ਜੀ, ਤੁਸੀਂ ਚੱਲ ਕੇ ਆਪਣੇ ਪੋਤਰਿਆਂ ਨੂੰ ਮਨਾ ਲਓ, ਉਹ ਸਿੱਖੀ ਛੱਡ ਕੇ ਮੁਸਲਮਾਨ ਬਣ ਜਾਣ। ਤੇ ਗੁਰੂ ਪਿਆਰਿਓ ਮਾਤਾ ਗੁਜਰੀ ਜੀ ਨੇ ਜੋ ਜਵਾਬ ਦਿੱਤਾ, ਮਾਤਾ ਗੁਜਰੀ ਨੇ ਮੋੜ ਜਵਾਬ ਦਿੱਤਾ, ਮੇਰਾ ਨਾਂ ਗੁਜਰੀ ਮੇਰੀ ਅਲ ਗੁਜਰੀ, ਤਾਈਓ ਲੋਕੀ ਗੁਜਰੀ ਮੈਨੂੰ ਆਖਦੇ ਨੇ, ਜਿਹੜੀ ਆਈ ਸਿਰ ਤੇ ਲਈ ਝੱਲ ਗੁਜਰੀ, ਪਹਿਲਾਂ ਪਤੀ ਦਿੱਤਾ ਪਿੱਛੋਂ ਪੋਤੇ ਦਿੱਤੇ, ਮੌਤ ਮੈਨੂੰ ਵੀ ਆਖਦੀ ਚੱਲ ਗੁਜਰੀ, ਮੌਤ ਮੈਨੂੰ ਵੀ ਆਖਦੀ ਚੱਲ ਗੁਜਰੀ, ਜਾਓ ਜਾਓ ਬਣਾਓ ਹੁਣ ਕੰਧ ਸਫਰੀ, ਮੇਰੇ ਪੰਧ ਅਵਲੜੇ ਮੁੱਕਣੇ ਨਹੀਂ, ਚੁੱਕ ਜਾਓ ਹਮਾਲਿਆ ਦਾ ਸੀਸ ਐ ਪਰ, ਕਲਗੀ ਧਰ ਦੇ ਲਾਡਲੇ ਝੁਕਣੇ ਨਹੀਂ। ਤੇ ਗੁਰੂ ਪਿਆਰਿਓ ਮਾਤਾ ਗੁਜਰੀ ਐਸਾ ਜਵਾਬ ਦਿੱਤਾ, ਸਿਪਾਹੀ ਵਾਪਸ ਆ ਗਏ।
ते सूबा कह लग्या भी साहबजादे अजे भी मन जाओ। ते लाल कहंदे नहीं सूबिया जो तू करना कर ले, सानू मरना मंजूर है, सिखी नहीं छड़नी, भड़क उठे है। कहिंदा कि इन्हां दे सिर धड़ नालों अलग कर दिओ। ते गुरु प्यारिओ ऐसी धरती कंबी, ऐसा आसमान, ते गुरु प्यारिओ ऐसा समा होया, ऐसा समा आया भी वो जिहड़ियां कंधां सन ना वो डिग पईआं। जदों कंधां डिग पईआं साहबजादियां दा दम घुट गया, ते इट्टां वजियां, ते सिर धड़ अलहदा करन तों पहलों ही साहबजादे अकाल चलाना कर गए, अपना शरीर छड़ गए। ते गुरु प्यारे ओ पोह दा महीना दरख्तां विच्चों पानी सुक गया, जंगलों दे विच पंछी रो रहे ने, धरती रो रही है, अंबर रो रहा है। ते गुरु प्यारिओ जिगर दे टोटे धरती ते डिग पए, अज मोती मेहरा माता गुजरी जी नू जाके हाल दस रहा है। माता गुजरी जी नू सारा शहीदी दा हाल दस रहा है। ते फिर की होया सी, माता गुजरी जी ने जदों साहबजादियां दी शहीदी सुनी ते माता गुजरी जी भी अकाल चलाना कर गए, अपने प्राण त्याग दिते। ते गुरु प्यारिओ एक शायर ने इस तरह लिखिया है, माता जी नू माता जी नू जदों दस्या तेरे पुत्र नीहां दे विच जीण ते, माता गुजरी जी तोडे पुत्र नीहां दे विच जीण ते, माता जी ने श्वास छड ते श्वास छड ते जो मिले सी प्रभु तो गिण मिण के, माता गुरु प्यारिओ टोडर मल ने माता गुजरी जी अते साहबजादियां दा संस्कार कर दिता है। उधर धन गुरु गोबिंद सिंह पातशाह ने माही नूरे नू भेजिया सी कि नूरिया मेरे लालां दा पता लैके आ। जदों पता लैके आया ते धन गुरु गोबिंद सिंह पातशाह कह रहे ने, दस माही नूरिया बचना दया पूरिया, दसी सूबे कैर की गुजारे, दसी सूबे कैर की गुजारे। ते गुरु प्यारे ओ नूरा सतगुरा नू दस रहे है, छोटे छोटे बच्चे आते तरस ना कीता दाता, छोटे छोटे बच्चे आते तरस ना कीता दाता, नीहां विच चेण ते दुलारे, नीहां विच चेण ते दुलारे। गुरु प्यारिओ माही हाल सुना रहे है, सतगुरां ने काई दा बूटा पुट्टिया है, ते कह रहे ने नूरिया लै अज मुगल राज दी जड़ पुट्टी गई है, ऐसा हाल धरती भी रो रही है। माही ने हाल सुनाया, वैरी जो वैर कमाया बच्चियां दे नाल जी, धरती सुन शम शम रोई सुन के ए हाल जी,
करती सुन शम शम रोई सुन के ए हाल जी करती सुन शम शम रोई सुन के ए हाल जी करती सुन शम शम रोई सुन के ए हाल जी करती सुन शम शम रोई सुन के ए हाल जी करती सुन शम शम रोई सुन के ए हाल जी करती सुन शम शम रोई सुन के ए हाल जी करती सुन शम शम रोई। Thank you.